जे ओदी नदर उपठी हो जावे तां मिट्टी च मिल जांदे ने, मंगते बन जांदे ने, भिखारी बन जांदे ने। जल ते थल कर थल ते कुआं कूप ते मेर करावे, धरती ते आकाश चढ़ावे, चढ़े आकाश गिरावे। ये ओदी मर्जी है, जिन्हों मर्जी चढ़ा दे, जिन्हों मर्जी थले ला दे। औरंगजेब दा प्यो शाहजहान ये गल पढ़ता सी, जदों ने पढ़िया ना नदर उपठी जे करे सुल्ताना का होकर आईंदा, उन्हें बाणी ते किंतु परंतु कीता। कहन लगा मैं बादशाह हिंदुस्तान दा, मैनू कोई घाई बना के दसे। आखो सतनाम श्री वाहिगुरु, बोलो सतनाम श्री वाहिगुरु। कहिंदे मैनू कोई घाई बना के दसे, मैनू कोई भिखारी बना के दसे। मैं देश दा राजा है, थोड़ा जा समा कोई राजा रह जावे ते ओह कई पीढ़ियां जोगा कट्ठा करके रख दिंदा है। घाई किदां बन जूगा, भिखारी किदां बन जूगा, मंगता किस तरह बन जूगा। गुरबाणी दे उत्ते किंतु परंतु कीता, शब्द दे उत्ते किंतु परंतु कीता। बाणी नूं कह रहा गलत है, जदके बाणी दे बारे शुरुआत गुरु ग्रंथ साहिब जी दी आद सच जुगाद सच है पी सच नानक सी पी सच। हुण गुरु ग्रंथ साहिब जी दी बाणी नूं जिहड़े झूठे कहिंदे ने, वेदां नूं शास्त्रां नूं ग्रंथां नूं झूठे कहण वाले खुद झूठे हुंदे ने। बाणी इह गल कहिंदी, वेद कतेब कहो मत झूठे, झूठा जो ना विचारे। झूठा तो उह जिहड़ा विचार ही नहीं करदा। औरंगजेब दा प्यो शाहजहान कहण लग्गिया आ गल गलत है, गुरु नानक ने गलत लिख दिता है। मैं अपनी गल करदा, कहिंदा कहिंदा मैनू कोई घाई बना के दसे, मैनू कोई भिखारी बना के दसे, किवें बन जूंगा। बस गिणती दे दिन लंघे गिणती दे, भुल के भी कदी बाणी ते किंतु परंतु ना करियो। गुरद्वारे नूं माड़ा ना मुख तों बोलो, गुरद्वारे नूं गुरु घर विच रहण वालियां दा जां सेवा करन वालियां दा सौ दोष हो सकदा है, पर गुरु ग्रंथ साहब का दोष कौन बना सकता है। इस तरह बाकी दे धर्म होंदे ने। सो साध संगत के जदों शाहजहान वर गया ने बाणी नूं गलत कहा, बाणी नूं साध संगत किंतु परंतु करता है, सुल्ताना का हो कराईंदा। सुल्तान भी घाई, राजे महाराजे घाई बन जाते ने, घा खोत के बेचण वाले। कहिंदा मैनू कोई बना के दसे फिर मैं देखांगा। गिणती दे दिन लंघे, उहदे पुत्तर औरंगजेब ने बगावत कर दित्ती, सब फौजां जरनैल गंढ लई, पिता नूं चक के कैद विच सुट दित्ता। हुण कैदी बना लिया, बनाया भी पुत नहीं है, पुत नहीं कैदी कीता है, दूसरिआं ने नहीं किसी होर ने नहीं, भरा नूं मार दित्ता, दूजे भरा नूं कैदी कर लिया। और साध संगत भैण आई, औरंगजेब दी भैण, कहन लगी तेरा प्यो है, माण रखदी सी कि मैं वड्डी हाँ, मैं जो मर्जी बोला, हंकार विच आ के कि मैं वड्डी हाँ, मेरे मोहरे नहीं कुछ भी बोलूगा, ये मेरा भरा है। पर जदों राज दा नशा हुंदा ना, अखां तों अन्ने हो जांदे ने, जदों जवानी दा नशा हुंदा ते अखां तों अन्ने हो जांदे ने, वड्डा छोटा दिसदा ही नहीं है। जदों साध संगत जी माया दे विच नशे च आ जांदे ने, धन दा नशा हो जांदा है, राज माल रूप जात जोबन पंजे ठग, फिर अखां दे उत्ते मोतिया उतरे आउंदा है हंकार दा, हंकार आ जांदा है। सो साध संगत अखां होण दे बावजूद भी सच नहीं दिसदा, वड्डा छोटा नहीं दिसदा, चंगा माड़ा नहीं दिसदा। फिर बस जो मैं करदा उही चंगा, बाकी सब माड़ा ही माड़ा है। औरंगजेब दे मोहरे उहदी भैण बोलदी है, कहन लगी औरंगजेब वो तेरा प्यो है, क्यों अंदर बंद किया उन्हों। कहिंदा अच्छा, भैण नूं भी बालां तों फड़ के घसीटिया ते जेल विच बंद कर दिता। इहो जिहा जिहने जुल्म करके राज लिया, प्यो ते जुल्म करके राज लिया, भरा ते जुल्म करके राज लिया, भैण ते जुल्म करके राज लिया, फिर वो कल नूं कहे मैं बहुत धर्मी है,
ਧਰਮੀ ਕਿਵੇਂ ਹੋ ਸਕਦਾ ਹੈ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਗੱਲ ਇਕੱਲੇ ਔਰੰਗਜ਼ੇਬ ਦੀ ਨਹੀਂ ਹੈ, ਗੱਲ ਅਸੀਂ ਆਪਣੇ 'ਤੇ ਵੀ ਲੈਣੀ ਜਿੰਨੇ ਕੁ ਬੈਠੇ ਆ, ਕਿ ਜਿਹੜਾ ਆਪਣੇ ਘਰ ਵਿੱਚ ਆਪਣੇ ਭਰਾਵਾਂ ਨਾਲ ਧੋਖਾ ਕਰੇ, ਮਾਂ ਬਾਪ ਨਾਲ ਧੋਖਾ ਕਰੇ, ਸੰਗੀਆਂ ਸਾਥੀਆਂ ਨਾਲ ਧੋਖਾ ਕਰੇ, ਠੱਗੀਆਂ ਕਰੇ, ਤਾਂ ਫਿਰ ਉਹ ਕਹੇ ਮੈਂ ਗੁਰਦੁਆਰੇ ਸਾਹਿਬ ਜਾ ਕੇ ਮੱਥਾ ਟੇਕਾਂ, ਅਤੇ ਮੱਥਾ ਟੇਕੇ ਦਾ ਕੀ ਮੁੱਲ ਪਏਗਾ? ਸਤਿਗੁਰੂ ਕਹਿੰਦੇ ਜਿਨ੍ਹਾਂ ਦਾ ਬੁਰਾ ਕੀਤਾ ਉਹ ਵੀ ਮੇਰੇ ਹੀ ਹੈ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਜਿਨ੍ਹਾਂ ਨਾਲ ਧੋਖਾ ਕੀਤਾ ਉਹ ਵੀ ਮੇਰੇ ਹੈ। ਹੁਣ ਉਹ ਅੱਲਾ ਦੇ ਬੰਦੇ ਨਹੀਂ ਹੈ, ਪਿਓ ਅੱਲਾ ਦਾ ਬੰਦਾ ਨਹੀਂ ਜਿਹਨੂੰ ਚੱਕ ਕੇ ਜੇਲ੍ਹ ਸੁੱਟਿਆ, ਭਰਾ ਅੱਲਾ ਦਾ ਬੰਦਾ ਨਹੀਂ। ਤੂੰ ਅੱਜ ਅੱਲਾ ਦੀ ਬੰਦਗੀ ਕਰ, ਫਿਰ ਧਰਮੀ ਬਣ ਬਣ ਕੇ ਮੈਂ ਕਿਰਤ ਕਰਦਾ, ਮੈਂ ਟੋਪੀਆਂ ਬੁਣਦਾ, ਮੈਂ ਕਿਰਤ ਕਰਕੇ ਖਾਂਦਾ, ਮੈਂ ਨਮਾਜ਼ ਕਦੀ ਮਿਸ ਨਹੀਂ ਕੀਤੀ ਔਰੰਗਜ਼ੇਬ। ਪਰ ਜ਼ੁਲਮ ਦੇ ਵਿੱਚੋਂ ਰਾਜ ਪ੍ਰਾਪਤ ਕਰਨ ਵਾਲਾ, ਇੱਧਰ ਸ਼ਾਹਜਹਾਨ ਪਿਓ ਕਹਿੰਦਾ ਸੀ ਬਾਣੀ ਗਲਤ ਹੈ, ਬਾਣੀ ਝੂਠੀ ਹੈ, ਨਦਰੋ ਪੱਠੀ ਜੇ ਕਰੇ ਸੁਲਤਾਨਾ, ਕਿਵੇਂ ਰਾਜੇ ਜਿਹੜੇ ਉਹ ਕਿਵੇਂ ਘਾਹੀ ਬਣ ਸਕਦੇ ਨੇ? ਔਰੰਗਜ਼ੇਬ ਨੂੰ ਜੇਲ੍ਹ 'ਚ ਸੁੱਟ ਦਿੱਤਾ ਪੁੱਤ ਨੇ। ਅੱਜ ਸੋਚਾਂ 'ਚ ਪੈ ਗਿਆ ਕਿ ਲੱਗਦਾ ਬਾਣੀ ਠੀਕ ਹੈ, ਜੇ ਅੱਧੋ ਅੱਧ ਮਨ ਬਣਿਆ 50-50, ਲੱਗਦਾ ਕਿ ਬਾਣੀ ਠੀਕ ਹੈ। ਚਿੱਠੀ ਲਿਖਦਾ ਆਪਣੇ ਪੁੱਤ ਨੂੰ ਔਰੰਗਜ਼ੇਬ ਨੂੰ, ਪੁੱਤਰਾ ਮੈਂ ਫਿਰ ਵੀ ਤੇਰਾ ਪਿਓ ਹਾਂ, ਤੂੰ ਇੱਦਾਂ ਨਾ ਕਰ, ਮੈਨੂੰ ਪਾਣੀ ਤਾਂ ਘੁੱਟ ਪਿਲਾ ਦੇ। ਚਿੱਠੀ ਪੜ੍ਹ ਕੇ ਪਾੜ ਕੇ ਟੁਕੜੇ ਕਰਕੇ ਸੁੱਟ ਦਿੰਦਾ, ਕਹਿੰਦੇ ਜਾਓ ਉਹਨੂੰ ਕਹਿ ਦਿਓ ਜਿਹੜਾ ਪਾਣੀ ਪਾ ਕੇ ਸਿਆਹੀ ਬਣਾਈ ਆ ਉਹ ਪੀ ਲੈਂਦਾ, ਮੇਰੇ ਕੋਲ ਕਾਹਨੂੰ ਚਿੱਠੀ ਭੇਜੀ, ਮੇਰੇ ਕੋਲ ਤੇਰੀ ਚਿੱਠੀ ਦੀ ਕੋਈ ਕੀਮਤ ਨਹੀਂ। ਅੱਜ ਹੱਥ ਪੈਰ ਬੰਨ ਲਏ ਉਹਦੇ ਪਿੰਜਰੇ 'ਚ ਬੰਦ ਕਰਕੇ, ਜਾਓ ਇਹਨੂੰ ਕੀੜਿਆਂ ਦੇ ਢੇਰ ਦੇ ਉੱਤੇ ਸੁੱਟ ਕੇ ਆਓ। ਔਰੰਗਜ਼ੇਬ ਜਦੋਂ ਤੁਰੇ ਜਾਂਦੇ ਨੇ, ਪੁਲਿਸ ਵਾਲੇ ਲੈ ਕੇ ਸਾਧ ਸੰਗਤ ਉਸਨੂੰ ਕੀੜਿਆਂ ਦੇ ਢੇਰ 'ਤੇ ਸੁੱਟਣ ਵਾਸਤੇ ਰਸਤੇ 'ਚ ਰੋਕੇ, ਦੁਪਹਿਰਾ ਕੱਟਿਆ, ਭੁੱਖ ਲੱਗੀ ਹੈ ਸ਼ਾਹਜਹਾਨ, ਔਰ ਸਾਧ ਸੰਗਤ ਦੀ ਤੁਰਿਆ ਤੁਰਿਆ ਪਸ਼ੂਆਂ ਵਾਂਗ ਦੋ ਹੱਥਾਂ 'ਤੇ ਦੋ ਪੈਰਾਂ 'ਤੇ ਗੋਡਿਆਂ 'ਤੇ ਤੁਰਦਾ, ਕਿਉਂ ਹੱਥਾਂ ਪੈਰਾਂ ਨੂੰ ਕੜੀਆਂ ਪਾਈਆਂ ਸੀ, ਤੁਰਿਆ ਤੁਰਿਆ ਖੇਤ ਵਿੱਚ ਪਹੁੰਚਦਾ, ਨਾਲ ਖੇਤ ਹੈ, ਛੋਲੇ ਬੀਜੇ ਹੋਏ ਨੇ, ਉਹਨਾਂ ਦੀਆਂ ਕੁਰਮਲਾਂ ਜਿਵੇਂ ਪਸ਼ੂ ਖਾਂਦੇ ਨੇ ਐਂ ਖਾਂਦਾ, ਅਤੇ ਨਾਲੇ ਅੱਖਾਂ ਤੋਂ ਰੋਵੇ, ਅਤੇ ਨਾਲੇ ਬਾਬਾ ਨਾਨਕ ਨੂੰ ਕਰੇ ਯਾਦ, ਮੇਰੇ ਬਾਬਾ ਨਾਨਕ ਜੀ ਮੈਨੂੰ ਘਾਹੀ ਬਣਾ ਦਿੰਦਾ, ਮੈਂ ਫਿਰਦਾ ਤੁਰਦਾ ਤਾਂ ਰਹਿ ਜਾਂਦਾ, ਘਾਹੀ ਵੀ ਨਾ ਬਣਿਆ, ਘਾਹੀ ਤਾਂ ਫਿਰ ਵੀ ਘਾਹ ਖੋਦਦਾ, ਬਾਜ਼ਾਰ ਜਾਂਦਾ, ਦੁਨੀਆਂ ਦੇਖਦਾ, ਦੁਨੀਆਂ 'ਚ ਫਿਰਦਾ ਤੁਰਦਾ, ਮੈਂ ਤਾਂ ਕਿਸੇ ਪਾਸੇ ਜੋਗਾ ਵੀ ਨਹੀਂ ਰਿਹਾ। ਹੇ ਗੁਰੂ ਨਾਨਕ ਸਾਹਿਬ ਜੀ, ਤੇਰੀ ਬਾਣੀ ਸੱਚੀ ਆ, ਅਸੀਂ ਝੂਠੇ ਜਿਹੜੇ ਮੰਨਦੇ ਨੇ। ਨਦਰ ਉਪੱਠੀ ਜੇ ਕਰੇ ਸੁਲਤਾਨਾ, ਕਹੋ ਕਰਾਇੰਦਾ ਦਰ ਮੰਗਨ ਭਿੱਖ ਨਾ ਪਾਇੰਦਾ। ਤੇ ਦੂਜਾ ਪਾਸਾ ਨਦਰ ਦਾ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਉਹਦੀ ਨਦਰ ਹੋਵੇ, ਉਹਦੀ ਰਹਿਮਤ ਹੋਵੇ, ਉਹਦੀ ਬਖਸ਼ਿਸ਼ ਹੋਵੇ। ਪਰ ਬਹੁਤਾ ਪਾਸਾ ਅੱਜ ਦੇਖਦੇ ਸੰਸਾਰ ਵਿੱਚ ਵਿਚਰਦੇ, ਦਾਤਾਂ ਤਾਂ ਵਰਤਣਗੇ, ਉੱਠਦਿਆਂ ਸਾਰ ਉਹਦਾ ਦਿੱਤਾ ਖਾ ਲਿਆ, ਉੱਠਦਿਆਂ ਸਾਰ ਉਹਦਾ ਦਿੱਤਾ ਪਾ ਲਿਆ, ਸਵੇਰੇ ਉੱਠਦਿਆਂ ਸਾਰ, ਉੱਠਦਿਆਂ ਸਾਰ ਉਹਦੀ ਦਿੱਤੀਆਂ ਗੱਡੀਆਂ ਸਕੂਟਰ ਮੋਟਰਸਾਈਕਲ 'ਤੇ ਬਹਿ ਗਏ, ਉੱਠਦਿਆਂ ਸਾਰ ਜੇਬ 'ਚ ਪੈਸੇ ਕੱਢ ਕੱਢ ਕੇ ਖਰਚਦਾ ਸਵੇਰੇ ਜਾ ਕੇ। ਪਰ ਸਾਧ ਸੰਗਤ ਇੱਕ ਵਾਰ ਨਹੀਂ ਮੂੰਹੋਂ ਕਹਿੰਦਾ ਕਿ ਰੱਬਾ ਤੇਰਾ ਸ਼ੁਕਰ ਹੈ, ਰੱਬਾ ਤੇਰਾ ਸ਼ੁਕਰ ਹੈ। ਮਨ ਮੁੱਖਾਂ ਨੇ ਬਸਾਰ ਦਿੱਤਾ ਦਾਤਾ, ਦਾਤ ਨੂੰ ਪਿਆਰੀ ਜਾਣ ਕੇ, ਮਨ ਮੁੱਖਾਂ ਨੇ ਬਸਾਰ ਦਿੱਤਾ ਦਾਤਾ, ਦਾਤ ਨੂੰ ਪਿਆਰੀ ਜਾਣ ਕੇ, ਮਨ ਮੁੱਖਾਂ ਨੇ ਬਸਾਰ ਦਿੱਤਾ ਦਾਤਾ, ਦਾਤ ਨੂੰ ਪਿਆਰੀ ਜਾਣ ਕੇ, ਰਾਤ ਨੂੰ ਪਿਆਰੀ ਜਾਣ ਕੇ, ਮਨ ਮੁੱਖਾਂ ਨੇ ਵਿਸਾਰ ਦਿੱਤਾ ਦਾਤਾ, ਰਾਤ ਨੂੰ ਪਿਆਰੀ ਜਾਣ ਕੇ, ਮਨ ਮੁੱਖਾਂ ਨੇ ਵਿਸਾਰ ਦਿੱਤਾ ਦਾਤਾ, ਰਾਤ ਨੂੰ ਪਿਆਰੀ ਜਾਣ ਕੇ, ਮਨ ਮੁੱਖਾਂ ਨੇ ਵਿਸਾਰ ਦਿੱਤਾ ਦਾਤਾ ਨੂੰ ਪਿਆਰੀ ਸਾਰ ਦਿੱਤਾ ਦਾ ਦ
ਸਤਿ ਪਿਆਰੀ ਜਾਣ ਕੇ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤਾ ਸਤਿ ਪਿਆਰੀ ਜਾਣ ਕੇ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤਾ ਸਤਿ ਪਿਆਰੀ ਜਾਣ ਕੇ ਬਾਣੀ ਕਹਿੰਦੀ ਦਾਤ ਨੂੰ ਪਿਆਰੀ ਜਾਣ ਕੇ ਸਤਿਗੁਰ ਕਹਿੰਦੇ ਜੀ ਦਾਤ ਨੂੰ ਪਿਆਰੀ ਜਾਣ ਕੇ ਬਾਣੀ ਕਹਿੰਦੇ ਦਾਤ ਨੂੰ ਪਿਆਰੀ ਜਾਣ ਕੇ ਸਤਿਗੁਰ ਕਹਿੰਦੇ ਦਾਤ ਨੂੰ ਪਿਆਰੀ ਜਾਣ ਕੇ ਪਿਆਰੀ ਜਾਣ ਕੇ ਯਾਰ ਜੀ ਦਾਤ ਨੂੰ ਪਿਆਰੀ ਜਾਣ ਕੇ ਸਤਿਗੁਰ ਕਹਿੰਦੇ ਦਾਤ ਨੂੰ ਪਿਆਰੀ ਜਾਣ ਕੇ ਯਾਰ ਜੇ ਦਾਤ ਨੂੰ ਪਿਆਰੀ ਜਾਣ ਕੇ ਸਤਿਗੁਰ ਕਹਿੰਦੇ ਦਾਤ ਨੂੰ ਪਿਆਰੀ ਜਾਣ ਕੇ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤ ਨੂੰ ਪਿਆਰੀ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤ ਨੂੰ ਪਿਆਰੀ ਜਾਣ ਕੇ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤਾ ਦਾਤ ਨੂੰ ਪਿਆਰੀ ਜਾਣ ਕੇ ਮਨ ਮੁਖਾਂ ਨੇ ਵਿਸਾਰ ਦਿੱਤਾ ਦਾਤਾ ਦਾਤ ਨੂੰ ਪਿਆਰੀ ਜਾਣ ਕੇ ਆਪਣੇ ਆਪ ਵੱਲ ਅਸੀਂ ਤੁਸੀਂ ਸਾਰਿਆਂ ਨੇ ਦੇਖਣਾ ਜਿੰਨੇ ਬੈਠੇ ਹੋ ਕਿ ਆਪਾਂ ਕਿੰਨਾ ਕੁ ਸ਼ੁਕਰਾਨਾ ਕਰਦੇ ਹਾਂ ਸੋ ਕਿਉਂ ਵਿਸਰਿਆ ਜਿਨ ਸਭ ਕੁਛ ਦੀਆ ਸੋ ਕਿਉਂ ਵਿਸਰਿਆ ਜਿਹੇ ਜੀਵਨ ਜੀਆ ਦਾਤ ਪਿਆਰੀ ਵਿਸਰਿਆ ਦਾ ਤਾਰਾ ਬਹੁਤ ਲੋਕ ਨੇ ਜਾਣਾ ਨਾਹੀਂ ਮਰਨ ਵਿਚਾਰ ਮਰਨ ਵਿਚਾਰਾ ਦਾਤਾਂ ਉਹਦੀਆਂ ਦਿੱਤੀਆਂ ਦਾਤੇ ਦੀਆਂ ਵਰਤੀ ਜਾਓ ਹੰਡਾਈ ਜਾਓ ਖਾਈ ਜਾਓ ਪੀ ਜਾਓ ਲੇਕਿਨ ਮੱਥਾ ਟੇਕਣ ਦਾ ਗੁਰਦੁਆਰੇ ਟਾਈਮ ਨਹੀਂ ਉਹਦਾ ਧੰਨਵਾਦ ਕਰਨ ਦਾ ਟਾਈਮ ਹੀ ਨਹੀਂ ਸ਼ੁਕਰਾਨਾ ਕਰਨ ਦਾ ਟਾਈਮ ਨਹੀਂ ਗੁਰੂ ਦੇ ਦਰ 'ਤੇ ਜਾਓ ਗੁਰੂ ਦੇ ਦਰ 'ਤੇ ਜਾ ਕੇ ਤਾਂ ਦੇਖ ਇਹ ਇਨਸਾਨ ਹੈ ਬੰਦੇ ਤੈਨੂੰ ਕੱਖ ਤੋਂ ਲੱਖ ਬਣਾ ਦੇਗਾ ਤੈਨੂੰ ਜੀਰੋ ਤੋਂ ਹੀਰੋ ਬਣਾ ਦੇਗਾ ਗੁਰੂ ਸਰਬ ਕਲਾ ਸਮਰੱਥ ਗੁਰੂ ਤੋਂ ਬਿਨਾਂ ਤੂੰ ਬੰਦਿਆ ਜੀਰੋ ਹੈ ਗੁਰੂ ਦੇ ਲੜ ਲੱਗ ਕੇ ਤੂੰ ਹੀਰੋ ਹੈ ਗੁਰੂ ਤੋਂ ਬਿਨਾਂ ਤੂੰ ਕੱਖ ਹੈ ਗੁਰੂ ਦੇ ਲੜਦੇ ਲੱਗ ਕੇ ਤੂੰ ਲੱਖ ਹੈ ਤੈਨੂੰ ਕਿੱਥੋਂ ਤੋਂ ਕਿੱਥੇ ਪਹੁੰਚਾ ਦਿੰਦਾ ਭਿਖਾਰੀ ਤੋਂ ਰਾਜਾ ਬਣਾਉਣ ਵਾਲਾ ਹੈ ਸਤਿਗੁਰੂ ਜੀ ਭਿਖਾਰੀ ਤੋਂ ਰਾਜਾ ਔਰ ਅਸੀਂ ਆ 25-30 ਸਾਲ ਦਾ ਸਮਾਂ ਮੇਰਾ ਪਟਿਆਲੇ ਨਾਲ ਸੰਬੰਧਿਤ ਸ਼ੁਰੂ ਹੀ ਸ਼ੇਰੇ ਪੰਜਾਬ ਮਾਰਕੀਟ ਤੋਂ ਹੁੰਦਾ ਇੱਥੋਂ ਹੀ ਅਗਾਂਹ ਅਤੇ ਗਾਂਹ ਪਟਿਆਲੇ ਦੇ ਅੰਦਰ ਇੰਨਾ ਲੰਬਾ ਸਮਾਂ ਮੇਰਾ ਲੰਘ ਗਿਆ ਇਹੋ ਹੀ ਪਰਿਵਾਰ ਸਭ ਤੋਂ ਵੱਡੀ ਮਿਸਾਲ ਹੈ ਆਖੋ ਸਤਨਾਮ ਸ੍ਰੀ ਵਾਹਿਗੁਰੂ ਕੀ ਦਾਤੇ ਨੇ ਕਦੀ ਇੰਨੇ ਲੰਮੇ ਸਫ਼ਰ ਦੇ ਵਿੱਚ ਇੰਨੇ ਸਾਲਾਂ 'ਚ ਕਦੀ ਕਿਸੇ ਚੀਜ਼ ਦੀ ਕਮੀ ਆਉਣ ਦਿੱਤੀ ਕਿਸੇ ਚੀਜ਼ ਦੀ ਉਹ ਪਹਿਲਾ ਸਮਾਂ ਜਿਹਦਾ ਦਾ ਹੰਡਾਇਆ ਬਾਬਾ ਬਲਵੀਰ ਸਿੰਘ ਨੇ ਉਹ ਸਮਾਂ ਜਿਹੜਾ ਹੰਡਾਇਆ ਕਿੱਥੋਂ ਤੋਂ ਕਿੱਥੋਂ ਅੱਜ ਮਹਾਰਾਜ ਜੀ ਨੇ ਸਤਿਗੁਰ ਜੀ ਨੇ ਕਰੋੜਾਂ ਪਤੀ ਬਣਾ ਦਿੱਤਾ ਪਰਿਵਾਰ ਹਰ ਪ੍ਰਕਾਰ ਦੀ ਖੁਸ਼ੀ ਬਖਸ਼ੀ ਹੈ ਇੱਕ ਮਿਸਾਲ ਮੈਂ ਦੇ ਰਿਹਾ ਹੋਰ ਵੀ ਮੈਂ ਪਟਿਆਲੇ ਦੇ ਵਿੱਚੋਂ ਬਹੁਤ ਮਿਸਾਲਾਂ ਦੇ ਸਕਦਾ ਹਾਂ ਪ੍ਰਮਾਣ ਦੇ ਸਕਦਾ ਹਾਂ ਔਰ ਬਾਹਰ ਵੀ ਜਾਈਦਾ ਇੱਧਰ ਉੱਧਰ ਸਾਰੇ ਪਾਸੇ ਇਹ ਦੇਖੀਦਾ ਕਿ ਜੁੜੇ ਹੋਏ ਦਾ ਕੀ ਹਾਲ ਹੈ ਅਤੇ ਟੁੱਟੇ ਹੋਏ ਦਾ ਕੀ ਹਾਲ ਹੈ
एक सेंटर विच हुंदा है, जुड़े तो ते टुटे तो सेंटर विच। सेंटर वाला किड़ा हुंदा है, बस जी करिया ते आ गए, जी करिया ते ना सी, बस कदी आ गए कदी ना सी, कदी पाठ कर लिया कदी ना सी। भाव शरदा नहीं है, परपक्ता नहीं है, दृढ़ता नहीं है। काम छड़ के गुरु दे दर ते मत्था टेकन जाण दा सुभा नहीं है, पक्के नहीं है। बस आ गए कदी कदाई ठीक है जी, जा ते आई दा होर की करना है, इत्थे मन टिका लेंदे। पर जिन्हां ने काम तो भी पहला, घर तो भी पहला, बच्चियां तो भी पहला, परिवार तो भी पहला गुरु दी हाजरी नूं मुख रखिया है, ते गुरु उन्हां नूं किसे चीज दी कमी जिंदगी च नहीं आउणी। महाराज सच्चे पातशाह जी साध संगत उहदी रहमत जदों बरतदी है।